ਇਹ ਕੱਟ ਰਹੇ ਨੇ ਅਮਰੂਦ। ਹਾਂਜੀ ਸਤਿ ਸ਼੍ਰੀ ਅਕਾਲ, ਵੈਲਕਮ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਅਤੇ ਆਹ ਸਮਾਨ ਸਮੂਨ ਲੈ ਕੇ ਸਾਰਾ ਜਾ ਰਹੇ ਹੁਣ ਉਹ ਘਰ ਨਵੇਂ ਪਲਾਟ ਦੇ ਵਿੱਚ ਜਾ ਰਹੇ ਹਾਂ, ਉੱਧਰ ਘਰ ਜਾ ਰਹੇ ਮੈਂ ਕਿਹਾ ਸਮਾਨ ਸਾਨੂੰ ਪਹੁੰਚਾ ਦਈਏ, ਸਵੇਰੇ ਵੀਰਾਂ ਨੇ ਆਉਣਾ ਵਾ। ਅਤੇ ਨਾਲੇ ਉਹ ਜਿਹੜਾ ਆਪਣਾ ਮੇਰੀ ਫਿਟਿੰਗ ਫਿਟਿੰਗ ਕਰਵਾਉਣੀ ਹੈ ਨਾ ਬਾਥਰੂਮਾਂ ਦੇ, ਉਹ ਸਮਾਨ ਅਜੇ ਪਹੁੰਚਿਆ ਨਹੀਂ ਗਾ, ਉਹ ਵੀ ਆਪਾਂ ਜਾਂਦੇ ਹੋਏ ਹੋ ਕੇ ਜਾਵਾਂਗੇ। ਪਤਾ ਨਹੀਂ ਕੀ ਗੱਲ, ਉਹਨੂੰ ਕਿਹਾ ਸੀ ਜਿਹੜੇ ਸੈਂਪਲ ਜਿਹੇ ਮੰਗਾਏ ਹੋ ਅਜੇ ਤੱਕ ਪਹੁੰਚੇ ਨਹੀਂ ਗਏ, ਉਹਨੂੰ ਕਿਹਾ ਸੀ ਇੱਕ ਦੋ ਦਿਨ 'ਚ, ਇੱਕ ਦੋ ਦਿਨ ਛੱਡ ਕੇ ਮੇਰੇ ਖਿਆਲ 4-5 ਦਿਨ ਹੋ ਗਏ ਨੇ ਅੱਜ। ਅਤੇ ਉਹ ਕਹਿੰਦੇ ਭਾਈ ਜਿਹੜਾ ਤੁਸੀਂ ਸੈਂਪਲ ਮੰਗਣ ਡੇ ਜਿਵੇਂ ਹੈ ਨਾ, ਜਿਹੜੀ ਚੀਜ਼ਾਂ ਉਹ ਅਜੇ ਮਤਲਬ ਉਹਨਾਂ ਔਡਰ ਕੀਤੀਆਂ ਉਸ ਹਿਸਾਬ ਨਾਲ ਫਿਰ ਅਜੇ ਨਹੀਂ ਆਈਆਂ ਹੋਣੀਆਂ। ਅਤੇ ਹੁਣ ਜਾਂਦੇ ਹੋਏ ਦੇਖ ਕੇ ਜਾਂਦੇ ਹਾਂ ਕੀ ਜਾਂਦੇ ਭਾਈ ਹੁਣੀ ਕਰਦੇ ਗੱਲਬਾਤ ਉਹਨਾਂ ਦੇ ਨਾਲ। ਅਤੇ ਹੋ ਸਕਿਆ ਤਾਂ ਅੱਜ ਦਰਵਾਜ਼ੇ ਦਰੂਜੇ ਵੀ ਲੈ ਜਾਣੇ, ਲੱਕੜ ਦਾ ਸਮਾਨ ਵੀ ਲੈ ਜਾਣਾ ਥੋੜ੍ਹਾ ਬਹੁਤ ਜੇ ਬਣੀ ਗੱਲ 'ਤੇ, ਦੇਖਾਂਗੇ ਬਾਕੀ ਜੋ ਪਰਮਾਤਮਾ ਕਰੂਗਾ। ਜੁੜੇ ਰਹੋ ਹੈਂਡ ਤੱਕ ਲਾਓ ਦੇ ਨਾਲ, ਜਿਹੜਾ ਸਮਾਨ ਚੁੱਕ ਕੇ ਰੱਖਾਂਗੇ ਆਪਾਂ ਗੱਡੀ 'ਚ, ਡਿੱਗੀ 'ਚ ਰੱਖਤਾ ਬਕਸਾ ਇੱਕ, ਫਿਲਹਾਲ ਇੱਥੇ ਤਾਰਾਂ ਹੀ ਆ, ਤਾਰਾਂ ਇਕੱਲੀਆਂ ਫਿਲਹਾਲ ਉੱਥੇ ਪਹੁੰਚਾਉਣੀਆਂ ਕਿਉਂਕਿ ਇਹ ਵੀਰ ਨੂੰ ਚਾਹੀਦੀਆਂ। ਹਾਂਜੀ ਮੈਂ ਵੀ ਹੋ ਗਈ ਹਾਂ ਤਿਆਰ, ਅਤੇ ਮੈਂ ਵੀ ਇਹਨਾਂ ਨਾਲ ਚੱਲੀ ਹਾਂ। ਇਹ ਕਹਿੰਦੇ ਤੂੰ ਘਰ ਰਹਿ, ਮੈਂ ਕਿਹਾ ਨਹੀਂ ਮੈਂ ਵੀ ਜਾਣਾ। ਪਤਾ ਨਾ ਕੀ ਗੱਲ, ਮੇਰੇ ਨਾਲ ਬੜਾ ਲੜਦੇ ਹੁਣ, ਚੋਰੀ ਚੋਰੀ ਪਤਾ ਨਾ ਕੀ ਪਾਈ ਜਾਣ ਡੇ ਬੈਗ 'ਚ, ਬਿਸਕੁਟ ਉਹਨਾਂ ਦਾ ਹੀ ਲੈ ਲੈਂਦੇ ਰੋਜ਼, ਕਿ ਫੁਰਤੀ ਆਵੇ ਉਹਨਾਂ ਦੇ ਸਰੀਰ 'ਚ, ਉਹਨਾਂ ਦੇ ਸਰੀਰ 'ਚ ਫੁਰਤੀ ਆਵੇ। ਸ਼ਰਟਾਂ ਟੈਟ ਹੋ ਗਈਆਂ ਕਿ ਸਮਾਨ ਸਮੂਨ ਥੋੜਾ ਸਿਲੈਕਟ ਕਰਨ ਵਾਲਾ ਭੇਜੇ ਨੇ ਉਹਨਾਂ, ਉਹ ਕਹਿੰਦੇ ਇੱਕ ਦੋ ਦਿਨ ਲੱਗਣੇ, ਜਿਹੜਾ ਆਪਾਂ ਮੰਗਵਾਇਆ ਉਹ ਅਜੇ ਪਹੁੰਚਿਆ ਨੀ, ਉਹਨਾਂ ਜੇ ਆਰਡਰ ਕੀਤਾ ਉਹ ਪਹੁੰਚਿਆ ਨੀਗਾ ਅਜੇ। ਤੇ ਇੱਧਰ ਵੀਰ ਨੇ ਕੰਮ ਕਰਤਾ ਕੰਪਲੀਟ, ਉੱਪਰ ਵੀ ਬਾਹਰ ਦਾ ਵੀ ਕਾਫੀ ਹੋ ਗਿਆ ਵੈਸੇ, ਅਤੇ ਇੱਧਰ ਰਹਿ ਗਿਆ ਸੀ ਆਪਣੀ ਜਿਹੜੀ ਹੈਗੀ ਨਾ ਬਾਥਰੂਮ ਦੀ ਵਿੰਡੋ ਜਿਹੜੀ ਸੀ ਨਾ ਉੱਪਰ ਦੀ, ਉਹ ਪਲਸਤਰ ਕਰਨ ਲਈ ਅੰਕਲ ਨੇ ਕਰਨ ਡੇ ਉੱਪਰੋਂ ਪਲਸਤਰ, ਅਤੇ ਬਾਕੀ ਬਾਹਰ ਦਾ ਚੱਲਣ ਡਿਆ, ਖੱਡੇ ਖੁੱਡੇ ਨਾਲ ਮਾਰੇ ਅਤੇ ਅਸੀਂ ਹੁਣ ਚੱਲੇ ਹਾਂ ਦਰਵਾਜ਼ਿਆਂ ਦਾ ਪਤਾ ਕਰਨ। ਚਲੋ ਵੀ ਆਓ ਫਿਰ ਚੱਲੀਏ, ਧੁੱਪ ਬੜੀ ਲੱਗੀ। ਹੈਂ ਬਿਲਕੁਲ ਖਾਣੀ ਵੀ ਨਹੀਂ ਚਾਹੀਦੀ, ਕੱਲ੍ਹ ਦਾ ਖਾਣਾ ਖਾਂਗਣ ਵਾਲੀ ਨਹੀਂ। ਚਲੋ ਫਿਰ ਚੱਲੀਏ। ਲਓ ਜੀ ਹੁਣ ਆਪਾਂ ਚੱਲ ਪਏ ਹਾਂ, ਹੁਣ ਜਾ ਲੱਕੜ ਮੰਡੀ ਸਮਾਨ ਮੈਂ ਕਿਹਾ ਲੈ ਜਾਈਏ, ਦਰਵਾਜ਼ੇ ਦਰੁਜੇ ਅਸੀਂ ਘਰੇ ਆਪ ਤਿਆਰ ਹੀ ਕਰਨੇ, ਆਪ ਹੀ ਕਰਨੇ ਘਰੇ ਤਿਆਰ ਦਰਵਾਜ਼ੇ, ਸਮਾਨ ਸਮੂਨ ਤਾਂ ਤੁਹਾਨੂੰ ਪਤਾ ਹੀ ਹੈ ਚਾਹੀਦਾ ਹੀ ਹੈ ਨਾ। ਅਤੇ ਜੋ ਜੋ ਮਤਲਬ ਮੇਨ ਮੇਨ ਲਵਾ ਲੈਂਦੇ ਇੱਕ ਦੋ ਦਰਵਾਜ਼ੇ, ਅਤੇ ਬਾਕੀ ਫਿਲਹਾਲ ਅੱਗੇ ਵੇਖਦੇ ਹਾਂ ਲੱਕੜ ਕਿਹੜੀ ਜਿਹੜੀ ਆਪਾਂ ਨੂੰ ਰਿਆਤ ਮਿਲਦੀ ਆ। ਪਹਿਲਾਂ ਫਲੱਸ਼ ਡੋਰ ਲਾਉਣ ਦਾ ਰਾਦਾ, ਫਲੱਸ਼ ਡੋਰ ਵੇਖਦੇ ਨੇ ਅਤੇ ਆਪ ਹੀ ਘਰੇ ਤਿਆਰ ਕਰਾਂਗੇ ਦਰਵਾਜ਼ੇ, ਸੋਚਿਆ ਤਾਂ ਬਈ ਕੋਈ ਨਹੀਂ ਚੱਲਦੇ ਹਾਂ ਲੱਕੜ ਮੰਡੀ। ਚਲੋ ਅਤੇ ਨਾਲ ਮੇਰਾ ਦੋਸਤ ਚੱਲਿਆ, ਨਾਲ ਆ ਬੈਠਾ ਨਾਲ ਮੇਰਾ ਦੋਸਤ। ਹਾਂਜੀ ਆਪਾਂ ਸਮਾਨ ਲੈ ਲਿਆ ਹੋਇਆ ਵਾ ਲੱਕੜ ਮੰਡੀ 'ਚੋਂ, ਅਤੇ ਹੁਣ ਅਸੀਂ ਜਾ ਰਹੇ ਹਾਂ ਵਾਪਸ, ਲੰਘ ਰਹੇ ਹਾਂ ਸਬਜ਼ੀ ਮੰਡੀ ਖਾਣੀ, ਸਬਜ਼ੀ ਮੰਡੀ ਫਰੂਟ ਕੀ ਫਰੂਟ
ਇੰਨੀ ਟ੍ਰੈਫਿਕ ਹੁੰਦੀ ਨਾ ਬਹੁਤ ਜ਼ਿਆਦਾ ਆ ਅੱਗੇ ਜਾਣ ਸਬਜ਼ੀ ਮੰਡੀ ਆ ਜਾਂਦੀ ਲਾਗੇ ਨਾਲ ਹੀ ਬੱਸ ਸਟੈਂਡ ਵਾ ਰੋ ਵਾਲਾ ਭਾਈ ਵਿਚਾਰਾ ਨਾਲ ਹੀ ਬੱਸ ਸਟੈਂਡ ਨਾਲ ਹੀ ਆ ਫਿਰ ਨਾਲ ਹੀ ਬੱਸ ਸਟੈਂਡ ਆ ਇਹ ਕੀ ਸਾਹਿਬ ਇਹ ਕੰਨ ਠੀਕ ਇਹ ਤੇ ਉਹ ਲੱਗਣੀ ਹੈ ਕੱਚ ਵਾਲੀ ਠੀਕ ਸਹੀ ਬਾਤ ਬੋਲੀ ਹੋਰ ਆਹ ਬੜਾ ਵਧੀਆ ਕਰਤਾ ਜੀ ਪਲਸਤਰ ਕਰਤਾ ਉੱਪਰ ਥੱਲੇ ਬਹੁਤ ਵਧੀਆ ਬਣ ਗਿਆ ਵੀਰ ਆ ਗਿਆ ਸਮਾਨ ਲੈ ਕੇ ਲੈ ਵੀ ਪਲਾਈਆਂ ਬੋਰਡ ਆਪਣੇ ਆ ਗਏ ਦੋ ਫੱਟੇ ਚਲੋ ਮੈਂ ਲਵਾਵਾਂ ਵੀਰ ਦੇ ਨਾਲ ਫਿਰ ਹੈਂ ਪਰੇ ਕਰ ਦੋ ਡਰਾਮ ਬਿਆਰ ਥੋੜ੍ਹਾ ਕੈਲ ਦੋ ਫੱਟੇ ਲੈਂਦੇ ਆਪਾਂ ਕੈਲ ਦੇ 16 ਫੁੱਟ ਦੇ ਕੁਝ ਆ ਪੀਰ ਇੱਕ ਦੋ ਦਰਵਾਜ਼ੇ ਮੰਗਾਏ ਆ ਬਾਕੀ ਪਲਾਈਆਂ ਮੰਗਾਈਆਂ ਵਾ 8-4 ਦੀਆਂ ਮੈਂ ਕਿਹਾ ਕਿਚਨ ਦੀ ਫਿਟਿੰਗ ਫਿਟਿੰਗ ਕਰਨੀ ਆ ਨਾ ਰਸੋਈ ਦੀ ਬਕਸੇ ਬੁਕਸੇ ਬਣਾ ਦਾਂਗੇ ਇੱਥੇ ਅਤੇ ਬਾਕੀ ਆ ਵਿੰਡੋ ਬੰਦ ਕਰਨ ਵਾਲੀ ਇਹ ਵੀ ਕਰਨ ਵਾਲੀ ਹੈ ਜੀ ਇਹ ਵੀ ਕਰ ਦਾਂਗੇ ਉਹ ਲੱਗਣੀ ਆ ਫਿਟਿੰਗ ਫੱਟੇ ਫੁੱਟੇ ਉਹ ਲਾਉਣੇ ਬਣਾ ਕੱਟ ਚੀਰ ਬਕਸੇ ਬਣਾ ਦਾਂਗੇ ਇੱਕ ਦੋ ਦਿਨ ਦੇ ਵਿੱਚ ਵਿੱਚ ਲਾ ਦੇਣਾ ਕਰ ਦੇਣੀ ਫਿਟਿੰਗ ਸਾਰੀ ਆਪ ਹੀ ਦਰਵਾਜ਼ਾ ਚਾੜ ਦੇਣਾ ਇੱਕ ਉੱਤੇ ਬੰਦ ਕਰਦਾ ਗ੍ਰਿਲ ਜੀ ਲਾ ਕੇ ਲਾ ਦਾ ਹੈ ਕਿ ਨਹੀਂ ਚਲੋ ਹੁਣ ਅਸੈਸਰੀ ਰਹਿ ਗਈ ਇਹਦੀ ਥੋੜ੍ਹੀ ਬਹੁਤ ਗ੍ਰਿਲ ਗਰੁੱਲ ਬਹਾਨੇ ਦੇ ਦੀ ਇਹਦੀ ਅਤੇ ਇਹਦੀ ਜੇ ਹੁਣ ਆਪਾਂ ਚੱਲੇ ਹਾਂ ਘਰ ਨੂੰ ਵਾਪਸ ਮਿਲਦੇ ਹਾਂ ਫਿਰ ਘਰ ਜਾ ਕੇ ਅਸੀਂ ਖਲਾਤੇ ਜਲੰਧਰ ਰੋਡ 'ਤੇ ਵਿਊ ਬੜਾ ਘੈਂਟ ਆ ਜੀ ਉੱਪਰ ਦਾ ਦੇਖੋ ਕਰੋ ਚੈੱਕ ਮੈਂ ਪਹਿਲਾਂ ਦੁੱਧ ਪਾਈ ਦਾ ਨਾ ਦੁੱਧ ਪਾਉਣਾ ਦੁੱਧ ਵੀ ਪਾਤਾ ਵਿੱਚ ਮਿਕਸ ਕਰਨ ਵਾਸਤੇ ਦੇ ਦੇਣਾ ਚਮਚਾ ਕੋਈ ਹਾਂਜੀ ਚਮਚਾ ਮਿਕਸ ਕਰਾਂਗੇ ਨਾਲੇ ਇਹਨਾਂ ਨੂੰ ਟਾਈਮ ਕਾਫੀ ਹੋ ਜਾਵੇ ਬਣਦੇ ਆ ਵੀ ਬਣਾ ਕੇ ਉਹ ਰਾਤਾਂ ਹੀ ਤਕਰੀਬਨ ਰੋਟੀ ਰੋਟੀ ਖਾਈ ਆ ਹੁਣ ਜਮਾਇਆ ਸੀਗਾ ਦੁਪਹਿਰੇ ਚਲੋ ਅੱਜ ਤਾਂ ਆਪਣੀ ਸ਼ਕਲ ਤੁਸੀਂ ਆਉਣਗੇ
ਆ ਚਟਣੀ ਆ, ਦਹੀਂ ਪਾ ਲਿਆ ਥੋੜ੍ਹਾ ਬਹੁਤ, ਨਾਲ ਮੋਗਰਿਆਂ ਦੀ ਸਬਜ਼ੀ। ਇੱਧਰਾਂ ਤੋਂ ਕਮੇਡੀ ਵਾਲੇ ਲੱਗੇ ਨੇ, ਇਹਨਾਂ ਕਮੇਡੀ ਬਹੁਤ ਘੈਂਟ ਹੁੰਦੀ ਹੈ, ਬਹੁਤ ਹੀ ਵਧੀਆ ਕਮੇਡੀ ਹੁੰਦੀ। ਪਾਕਿਸਤਾਨ ਦੇ ਨੇ, ਕਦੀ ਇਹ ਕੋਈ ਬਣ ਜਾਂਦੇ, ਕਦੀ ਇਹ ਕੁਛ ਵੇਚਦੇ, ਕਦੀ ਕੁਛ, ਕਦੀ ਮਿਸਤਰੀ ਬਣ ਜਾਂਦੇ ਨੇ, ਕਦੀ ਇਹ ਕਦੀ ਹਲਵਾਈ ਬਣ ਜਾਂਦੇ ਨੇ, ਕਦੀ ਸੁਨਿਆਰਾ ਬਣ ਜਾਂਦੇ ਨੇ। ਬਹੁਤ ਵਧੀਆ ਇਹਨਾਂ ਦੀ ਕਮੇਡੀ, ਬਹੁਤ ਵਧੀਆ ਹੁੰਦੀ ਇਹਨਾਂ ਦੀ। ਇਹ ਸੀ ਅੱਜ ਦਾ ਵਲੌਗ, ਜੇ ਵਲੌਗ ਵਧੀਆ ਲੱਗਾ ਤਾਂ ਕਮੈਂਟ ਸੀ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ, ਬਾਏ, ਗੁੱਡ ਨਾਈਟ, ਰੱਬ ਰੱਖਾ।